पजो गोविंद भूल मत जाहो, मानस जन्म का एही लाभ। तीन बार बार नी मिलनी मानस तेरी, मानस तेरी बार बार ਭਜਨ ਕੀਤਾ ਜਾ ਸਕਦਾ ਹੋਰ ਦੇਹੀ ਵਿੱਚ ਨਹੀਂ। ਫਿਰ ਮਹਾਰਾਜ ਬਾਬਾ ਫਰੀਦ ਜੀ ਦੇ ਭਜਨ ਉੱਥੇ ਆ ਕੇ ਗਾਤੇ ਮੁੱਕਦੀ ਹੈ, ਨਿਬੜਦੀ ਹੈ, ਸਮਾਪਤ ਹੁੰਦੀ ਹੈ। ਇੱਕ ਨਾਮ ਸਭ ਸੋਚੀ ਆਈ, ਇੱਕ ਦਿਲ ਦੇ ਬੇਪਰਵਾਹ, ਇੱਕ ਨਾਮ ਸੋਚੀ ਆ ਜਾਣੀ ਹੈ। ਸੁਣ ਕੇ ਬਚਨ ਮਹਾਰਾਜ ਦੇ ਗੁਰਬਾਣੀ ਕਥਾ ਕੀਰਤਨ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਮਾਲਕ ਦੇ ਨਾਮ ਨੂੰ ਐਡ ਕਰ ਲੈਣਾ, ਜਮ੍ਹਾਂ ਕਰ ਲੈਣਾ। ਉਹ ਨਾਮ ਜਪਣ ਲੱਗ ਪੈਂਦੇ ਨੇ, ਜ਼ਿੰਦਗੀ ਸਵਾਰਨ ਲੱਗ ਪੈਂਦੇ ਨੇ, ਭਲੇ ਕੰਮ ਕਰ। ਇੱਕਣਾ ਨੇ ਫਿਰ ਇੱਥੇ ਝਾੜ ਕੇ ਬੇਪਰਵਾਹੇ ਹੋ ਕੇ ਚਲੇ ਜਾਣਾ, ਕੋਈ ਗੱਲ ਨਹੀਂ। ਪਰ ਮਹਾਰਾਜ ਜੀ ਦੇ ਧੰਨ ਨੇ ਜਿਹਨਾਂ ਨੂੰ ਸੋਝੀ ਆ ਗਈ ਸੁਰਪਾਈ, ਇੱਥੇ ਰਹਿਣਾ ਕਿਸੇ ਨੇ ਨਹੀਂ, ਚੜ੍ਹਿਆ ਜਾਣਾ ਵਾਲੀ ਅਨੁਸਾਰ ਆਪਣੇ ਜੀਵਨ ਸਵਾਲੀਏ। ਪਰਿਵਾਰ ਵਾਲਿਆਂ ਦੇ ਦੁੱਖ ਦੇ ਵਿੱਚ ਜਿਤਨੇ ਵੀ ਰਿਸ਼ਤੇਦਾਰ ਹੋ ਪ੍ਰੇਮ ਵਾਲੇ ਸ਼ਾਮਿਲ ਹੋਏ, ਸਾਰਿਆਂ ਨੂੰ ਜੋ ਆਇਆ ਹੈ ਹਰਿਮੰਦਰ ਸਾਹਿਬ ਦਾ ਪਾਠ, ਅਤੇ ਜਿਹੜੀ ਰਸਨਾ ਧਾਰਨਾ ਕੀਰਤਨ ਵਿੱਚ ਨਹੀਂ ਬੋਲ ਸਕੀ, ਉਹ ਅਨੰਦ ਸਾਹਿਬ ਵਿੱਚ ਬੋਲ ਕੇ ਆਪਣੀ ਹਾਜ਼ਰੀ ਲਗਵਾ ਲਏ। ਅਰਦਾਸ ਬੇਨਤੀ ਕਰਦਾ ਗੁਰਬਾਣੀ ਦੇ ਆਧਾਰ ਤੇ
पांच दर्शन जिदा रंग ध्यान करके गुरु जी पवित्र कमाई का ध्यान करके गुरु जी वाहि श्री गुरु वाहि गुरु जिन्हां सिंह सिंहनियां ने धरमेत शीश दिते वन वन कटाए सिर खोपरियां तुराइयां तिरखड़ियां ते चढ़े आर्यां नाल तन चीरे गए गुरुद्वारे दी सेवा लई परवानियां दित्तियां धर्म ने हारिया सिखे किसा स्वसन संग निभाए तिना सिंह सिंहनियां सुखमान दे पवित्र कमाई दा ध्यान करके बोलो जी वाहि श्री गुरु वाहि गुरु पंजा तख्ता सर्वत गुरुद्वारियां गुरुधामां दा ध्यान करके बोलो जी वाहि श्री गुरु वाहि गुरु प्रथमे सर्वत खालसा जी की अरदास है सर्वत खालसा जी को वाहि श्री गुरु वाहि श्री गुरु वाहि श्री गुरु चितावै चेतना बंदा सदका सर्व सुख जानन खालसा जी सावन कहां कहां रख्या रहता देव देव फतेह बिजली पैज पंथ की जीत श्री साहब जी साई खालसा जी के बोल वाले हो बोलो जी वाहि श्री गुरु वाहि गुरु सिखन सिखी दान केस दान रात दान विवेक दान विशा दान परोसा दान दान सिर दान नाम दान सेम सर साहब जी दे दर्शन स्नान चमकियां झंडे गुंगे जुग जुग धन धर्म दा जयकारा बोलो जी वाहि श्री गुरु वाहि गुरु सिखां दा मन निमा मत उचे मत पत दा रखा वाहि गुरु हे अकाल पुरख अपने पंथ दे सदा दतार साहिब जीओ ननकाणा साहब होर गुरुद्वारियां गुरुधामां तां जिन्हां तों पंथ नूं छोड़िया गया खुले दर्शन दीदार सेवा सवार दान अपने प्यारे खालसा जी नूं बख्शो निमाणे दे मान सतगुरु निताणे दे तान नियोतियां दी वाट नियात्रियां दे यात्रे धन धन गुरु नानक देव जी महाराज धन धन श्री बाबा गुरबख्श सिंह जी महाराज धन धन श्री गुरु ग्रंथ साहिब जी महाराज आप जी दे बाण मावक अनुसार जी चिरी लिखिया ते हुकम कमाया कले आए नानका सद उठी आए सतगुरु सच्चे पातशाह गुरु कर श्री माता जसविंदर कौर जिनका अपने स्वासन की पूंजी बख्शी उसनु पो के संसार की यात्रा कर दी हुई उन्हें उन्हों के अंत रूप पंच पुत श्री ने त्याग के सर्वत प्राण जीवत छोड़ा दे के आप जी चरण में जा विराजमान हुए सतगुरु सच्चे पातशाह जी हो माता जसविंदर कौर के अंत रूप की सुख शांति के लिए सर्वत के भले के लिए अपना गृह पवित्र करने के वास्ते सर्वत प्राण के समृद्धियों के लिए गुरु परिवार अपने गृह स्थान के परशुदान पिछली रोह दे नमित तुरकी राणे दिन सगली चिंत मचाए जी दे श्री अखंड पाठ प्रारंभ कराए सन सतगुरु सच्चे पातशाह जी हो आप जी की बहुत अपार पार मिले बख्श कृपा हुई है संपूर्ण भोगों के उपरांत सजे हुए दुकानों के विच कीर्तनी जत्थे वालों सरल फुल भेट करके संगतां नूं बड़े ही सच्चे ढंग दे नाल निहाल किया गया है सतगुरु सच्चे पातशाह जी हो
आज गान पढ़ते समय गान करते समय प्रचार करते समय आज दे रागी सिंगा को पाठ सिंगा को कई तरह दिया भूलों च गलतियां हो गया जाए बच्चे समझ के माफ करना अगे तो रागी सिंगा नु पाठ सिंगा नु शुद्ध सच बाणी पढ़ दा गान करना प्रचार करना बलबुद्धि बख्श करना सतगुरु सच्चे पातशाह जीओ पढ़ी सुनी वाणी गायन कीती वाणी प्रचार कीती वाणी सोध के सचखंड प्रवान कर ले पढ़ी सुनी वाणी का पाठ माता सुंदर कौर दी आत्म रोन बख्शिश करना 84 लाख जीवन तो भटकण तो बचाण अपने चन च बादशाह देना पिछे सरबत प्रभार नु भाणा मनन दा बलबुद्धि बख्श करना बादशाह मां भागा पर लेना सरबत प्रभार नु अपने घरों पर ਚੜ੍ਹਦੀ ਕਲਾ ਨਾਮ ਦਾਨ ਦੀ ਦਾਤ ਬਖਸ਼ਿਆ ਨੇ ਭੁੱਲਣ ਚ ਕਮਾ ਕਰਿਆ ਸੇਵਕਾਂ ਦੇ ਕਾਰ ਅਸ ਕਰਨੇ ਸਤਿਗੁਰੂ ਜੀ ਸੱਚੇ ਪਾਤਸ਼ਾਹ ਜੀ ਹੋ ਇਸ ਦੀਪ ਚਮਰੀ ਰਤ ਮੁਖ ਦੇ ਗੁਰ ਪਰਿਵਾਰ ਵੱਲੋਂ ਆਦਿਆਂ ਬਖਸ਼ਿਆ ਰਾਤਾਂ ਵਿੱਚ ਆਪਣੇ ਅਗਿੱਤ ਕਮਾਏ ਵਿਚਾਰ ਸੁੰਦਰ ਮਾਲੇ ਪਸ਼ਾ ਕੇ ਪਹਿਨਾਏ ਗਏ ਹਨ ਮਾਤਾ ਜੀ ਸੁਰਿੰਦਰ ਕੌਰ ਦੇ ਵਸਤਰ ਜੋੜਾ ਬਰਤਨ ਬਿਸਤਰਾ ਬੇਅੰਤ ਮਾਇਆ ਪਾਠੀ ਸਿੰਘਾਂ ਵਾਸਤੇ ਰਾਗੀ ਸਿੰਘਾਂ ਵਾਸਤੇ ਗੁਰ ਪਰਿਵਾਰ ਅਰਦਾਸ ਕਰਾਂਗਾ ਸਤਿਗੁਰੂ ਜੀ ਸੱਚੇ ਪਾਤਸ਼ਾਹ ਜੀ ਹੋ ਗੁਰ ਪ੍ਰਵਾਦ ਨੂੰ ਮਾਤਾ ਜੀ ਸੁੰਦਰ ਕੌਰ ਦੇ ਨਾਂ ਤੇ ਅਨਾਥ ਬੱਚਿਆਂ ਦੇ ਆਸ਼ਰਮ ਜਲੰਧਰ ਵਾਸਤੇ 5000 ਰੁਪਈਆ ਸੇਵਾ ਵਜੋਂ ਸੇਵਾ ਕੀਤੀ ਗਈ ਹੈ ਸਰਕਾਰੀ ਪ੍ਰਾਇਮਰੀ ਸਕੂਲ ਢੰਡਾ ਵਾਸਤੇ 5000 ਰੁਪਈਆ ਸੇਵਾ ਵਜੋਂ ਸੇਵਾ ਕੀਤੀ ਗਈ ਹੈ ਗੁਰਦੁਆਰਾ ਸਿੱਧਾ ਸਿੰਘਾਂ ਵਾਸਤੇ ਗੁਰ ਪ੍ਰਵਾਦ ਨੂੰ 5000 ਸੇਵਾ ਵਜੋਂ ਸੇਵਾ ਕੀਤੀ ਗਈ ਹੈ 5000 ਰੁਪਈਆ ਬਾਬਾ ਬਾਲਕਨਾਥ ਖੰਡੀ ਮੰਦਰ ਵਾਸਤੇ ਗੁਰ ਪ੍ਰਵਾਦ ਵੱਲੋਂ ਸੇਵਾ ਜੇ ਸੇਵਾ ਕੀਤੀ ਗਈ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਹੋ 5000 ਰੁਪਈਆ ਬ੍ਰਹਮ ਸਿੰਘ ਮੱਲਾ ਗੁਰਦੁਆਰਾ ਰਵਿਦਾਸ ਨੂੰ ਗੁਰ ਪ੍ਰਵਾਦ ਨੂੰ 5000 ਰੁਪਈਆ ਸੇਵਾ ਵਜੋਂ ਸੇਵਾ ਕੀਤੀ ਗਈ ਹੈ ਗੁਰਦੁਆਰਾ ਗੁਰੂ ਰਵਿਦਾਸ ਵਾਸਤੇ ਇਨਵਾਈ ਨੂੰ ਗੁਰ ਪ੍ਰਵਾਦ ਵੱਲੋਂ ਗੁਰੂ ਸਾਹਿਬ ਨੇ ਬਖਸ਼ਿਆ ਰਾਤਾਂ ਵਿੱਚ 5000 ਰੁਪਈਆ ਸੇਵਾ ਵਜੋਂ ਸੇਵਾ ਕੀਤੀ ਗਈ ਹੈ 5000 ਰੁਪਈਆ ਸੇਵਾ ਸਿੰਘ ਅਟਲਪੁਰ ਨਿਵਾਸੀ ਵੱਲੋਂ ਮਾਤਾ ਸੁੰਦਰ ਇਸੇ ਤਰ੍ਹਾਂ ਆਪਣੇ ਸੇਵਕਾਂ ਦੇ ਲੋਕ ਪਰਦੇ ਢੱਕਣੇ ਜਿਹਨਾਂ ਖਜ਼ਾਨੇ ਚ ਮਾਇਆ ਖਜ਼ਾਨੇ ਭਰਪੂਰ ਕਰਨੇ ਸਤਿਗੁਰੂ ਜੀ ਸੱਚੇ ਪਾਤਸ਼ਾਹ ਜੀ ਹੋ ਜੋ ਵੀ ਸੰਤਾਂ ਮਹਾਰਾਜ ਦੀ ਛੋੜੇ ਨੂੰ ਰਸ ਨੂੰ ਖੜਿਆ ਦੇ ਚਨਨ ਸੰਤਾਂ ਤੇ ਫੁੱਲ ਪੇਟਾ ਮਲੇ ਕੇ ਹਾਜ਼ਰ ਹੋਣ ਸਰਬੱਤ ਸੰਤਾਂ ਨੇ ਆ ਪੇਟਾ ਮਾ ਹਾਜ਼ਰੀਆਂ ਦਾ ਪ੍ਰਵਾਨ ਕਰਨੇ ਆ ਸਰਬੱਤ ਦੇ ਕਾਰ ਅਸ ਕਰਨੇ ਨਗਰ ਖੇ ਦਾ ਭਲਾ ਕਰਨਾ ਸਤਿਗੁਰੂ ਜੀ ਸੱਚੇ ਪਾਤਸ਼ਾਹ ਜੀ ਇਸ ਦੀਪ ਛੋੜੇ ਰਸ ਨੂੰ ਖੜੇ ਗੁਰ ਪ੍ਰਵਾਨ ਗੱਲਾ ਆਏ ਬਖਸ਼ਿਆ ਦਾਤਾਂ ਵਿੱਚ ਪਈਆਂ ਗਿੱਟ ਕਮਾਈਆਂ ਵਿੱਚੋਂ ਸਰਬੱਤ ਸਰਦ ਫੁੱਲ ਭੇਜ ਕੇ ਸਰਬੱਤ ਸੰਤਾਂ ਦੇ ਲਈ ਲੰਗਰ ਪ੍ਰਸ਼ਾਦਾ ਦੇ ਕੇ ਹਾਜ਼ਰਨ ਪਰਮਾਤਮਾ ਦੇ ਬਣਾਇਆ ਦੇ ਕੇ ਲੰਗਰ ਪ੍ਰਸ਼ਾਦਾ ਦਾ ਪ੍ਰਵਾਨ ਹੋਵੇ ਪਰਿਵਾਰ ਵਾਲੇ ਦੇਖਾ ਲੰਗਰ ਪ੍ਰਸ਼ਾਦ ਦਾ ਸਰਵ ਸੰਗਤ ਵਾਸਤੇ ਜੋ ਜੀ ਛਕੇ ਆਪ ਜੀ ਦਾ ਹੀ ਪਵਿੱਤਰ ਨਾਮ ਜਪੇ ਨਾਮ ਜਿਤਾਰੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਆਪਣੇ ਪਾਵਨ ਪਵਿੱਤਰ ਲਾਹੀ ਬਾਣੀ ਵਿੱਚ ਪਾਵਨ ਪਵਿੱਤਰ ਬਣਾ ਮੈਂ ਬਖਸ਼ਿਸ਼ ਕਰਕੇ ਕਰੋ ਸੰਗਤਾਂ ਨੂੰ ਕਿਰਤਾਰ ਥੈ ਸ਼੍ਰੀ ਪਿਆਰੇ ਗੁਰਮੁਖ ਮੇਲ ਜਨਾ ਮਿਲਿਆ ਚਿਤਾਰੇ ਤੇਰਾ ਨਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਪਿਆ ਵਿੱਚ ਦੂਰੋਂ ਨੇੜਿਓਂ ਆਇਓ ਰਿਸ਼ਤੇਦਾਰੋਂ ਸੱਜਣ ਮਿੱਤਰੋ ਅਤੇ ਸ਼ੁਭ ਚਿੰਤਕੋ ਆਪ ਸਭ ਨੂੰ ਇਹ ਪਤਾ ਹੀ ਹੈ ਕਿ ਅੱਜ ਆਪਾਂ ਮਾਤਾ ਜਸਵਿੰਦਰ ਕੌਰ ਦੇ ਅੰਤਮ ਮਰਮ ਦਾ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਇਕੱਠੇ ਹੋਏ ਹਾਂ ਸੋ ਬੜੇ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਇੱਕ ਸਾਡੇ ਵਿੱਚੋਂ ਜੀਵ ਜਿਹੜਾ ਸੀਗਾ ਉਹ ਸਾਡੇ ਤੋਂ ਸਦਾ ਲਈ ਵਿਛੜ ਗਿਆ ਹੈ ਅਤੇ ਉਸ ਪਰਮ ਪਿਤਾ ਪਰਮਾਤਮਾ ਦੀ ਗੋਦ ਵਿੱਚ ਜਾ ਬਿਰਾਜਮਾਨ ਹੋਇਆ ਹੈ ਸੋ ਮੈਂ ਸਭ ਤੋਂ ਪਹਿਲਾਂ ਭਾਈ ਅਮਰਜੀਤ ਸਿੰਘ ਸੰਧੂ ਜੀ ਉਹਨਾਂ ਨੂੰ ਬੇਨਤੀ ਕਰਾਂ ਕਿ ਉਹ ਚੰਦ ਮਿੰਟਾਂ ਦੇ ਲਈ ਸਟੇਜ 'ਤੇ ਆਉਣ ਅਤੇ ਮਾਤਾ ਜਸਵਿੰਦਰ ਕੌਰ ਜੀ ਨੂੰ ਸ਼ਰਧਾਂਜਲੀ ਭੇਟ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ
ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਗੁਰੂ ਦੀ ਸਾਜੀ ਨਿਵਾਜੀ ਗੁਰੂ ਰੂਪ ਸਾਹਿਬ ਸੰਗਤ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਹੀ ਸਤਿਕਾਰਯੋਗ ਮਾਤਾ ਜਸਵਿੰਦਰ ਕੌਰ ਜੀ ਦੀ ਮਿੱਠੀ ਅਤੇ ਨਿੱਘੀ ਯਾਦ ਦੇ ਅੰਦਰ ਜੁੜ ਬੈਠੇ ਹਾਂ, ਜਿਹੜੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਫਰਮਾਨ ਜਿਹਾ ਚਿਰੀ ਲਿਖਿਆ ਤੇਹਾਂ ਹੁਕਮ ਕਮਾਏ ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਹੇ ਦੇ ਮਹਾਂਵਾਕਾਂ ਅਨੁਸਾਰ ਕੁਝ ਦਿਨ ਪਹਿਲਾਂ ਆਪਾਂ ਸਾਰਿਆਂ ਨੂੰ ਸਦੀਵ ਵਿਛੋੜਾ ਦੇ ਗਏ। ਮੌਤ ਇੱਕ ਅਟਲ ਸੱਚਾਈ ਹੈ, ਜੋ ਵੀ ਕੋਈ ਇਸ ਸੰਸਾਰ ਦੇ ਵਿੱਚ ਆਇਆ, ਬਾਣੀ ਦੇ ਵਿੱਚ ਲਿਖਿਆ ਕਿ ਉਹਨੇ ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਚਲ ਜਾਣਾ ਹੁੰਦਾ। ਸਤਿਗੁਰੂ ਫਰਮਾਨ ਕਰਦੇ ਜੋ ਆਇਆ ਸੋ ਚੱਲ ਸੀ, ਸਭ ਕੋਈ ਆਈ ਵਰ ਗਿਆ। ਕਿਉਂਕਿ ਜਦੋਂ ਇਨਸਾਨ ਮਨੁੱਖਾ ਜਾਮੇ ਦੇ ਵਿੱਚ ਸੰਸਾਰ ਦੇ ਵਿੱਚ ਆਉਂਦਾ, ਉਹ ਆਪਣਾ ਮਰਨਾ ਲਿਖਾ ਕੇ ਆਉਂਦਾ। ਉਸ ਦੀ ਮਰਨ ਦਾ, ਮੌਤ ਦਾ ਸਮਾਂ ਅਤੇ ਸਥਾਨ ਜਿਹੜਾ ਉਹ ਨਿਸ਼ਚਿਤ ਹੋ ਜਾਂਦਾ। ਸਤਿਗੁਰੂ ਜੀ ਫਰਮਾਨ ਕਰਦੇ ਆ, ਮਰਨ ਲਿਖਾਏ ਮੰਡਲ ਮੈਂ ਆਏ। ਕਿਹਾ ਜਾਣਾ ਕਿ ਮਰੇ ਗਏ ਕੈਸਾ ਮਰਨਾ ਹੋਏ। ਪਰ ਜਦੋਂ ਕੋਈ ਆਪਣਾ ਪਿਆਰਾ ਵਿਛੜਦਾ ਤਾਂ ਉਹਦਾ ਵਿਛੋੜਾ ਸਹਿਣ ਕਰਨਾ ਪਰਿਵਾਰ ਦੇ ਲਈ ਬੜਾ ਔਖਾ ਹੁੰਦਾ, ਅਤੇ ਖਾਸ ਕਰਕੇ ਜਦੋਂ ਮਾਂ ਵਿਛੜਦੀ ਆ ਤਾਂ ਪੁੱਤਰ ਭਾਵੇਂ ਕਿੱਡੀ ਵੀ ਉਮਰ ਦੇ ਕਿਉਂ ਨਾ ਹੋਵਣ, ਮਾਂ ਦਾ ਵਿਛੋੜਾ ਪੁੱਤਰਾਂ ਲਈ ਬੜਾ ਅਸਹਿ ਅਤੇ ਅਕਹਿ ਹੁੰਦਾ। ਮਾਂ ਦੇ ਪਰਥਾਏ ਪੰਜਾਬੀ ਦੇ ਪ੍ਰਸਿੱਧ ਕਵੀ ਪ੍ਰੋਫੈਸਰ ਮੋਹਨ ਸਿੰਘ ਨੇ ਬੜਾ ਸੁੰਦਰ ਲਿਖਿਆ ਕਿ ਮਾਂ ਇਹੋ ਇੱਕ ਸੰਘਣੇ ਛਾਂ ਦੇ ਦਰੱਖਤ ਦੀ ਤਰ੍ਹਾਂ ਹੈ, ਜਿਸ ਤੋਂ ਛਾਂ ਆਧਾਰੀ ਲੈ ਕੇ ਰੱਬ ਨੇ ਸਵਰਗ ਬਣਾਏ ਆ। ਉਹ ਲਿਖਦੇ ਆ, ਮਾਂ ਜਿਹਾ ਕਣ ਛਾਵਾਂ ਬੂਟਾ ਮੈਨੂੰ ਕਿਧਰੇ ਨਜ਼ਰ ਨਾ ਆਵੇ, ਜਿਸ ਤੋਂ ਲੈ ਕੇ ਛਾਂ ਆਧਾਰੀ ਰੱਬ ਨੇ ਸਵਰਗ ਬਣਾਏ। ਬਾਕੀ ਦੁਨੀਆਂ ਦੇ ਕੁੱਲ ਬੂਟੇ ਜੜ ਸੁੱਕਿਆ ਮਰਝਾਉਂਦੇ, ਪਰ ਮਾਂ ਹੈ ਇੱਕ ਐਸਾ ਬੂਟਾ ਜੋ ਫਲ ਸੁੱਕਿਆ ਸੁੱਕ ਜਾਵੇ। ਇਸੇ ਤਰ੍ਹਾਂ ਇੱਕ ਕਵੀ ਲਿਖਦਾ, ਉੱਥੇ ਲੋੜ ਕੀ ਹੈ ਕਿ ਘਰਾਂ ਟਾਹਲੀਆਂ ਦੀ, ਜਿੱਥੇ ਬੋੜ ਦੀ ਸੰਘਣੀ ਛਾਂ ਹੋਵੇ ਉਹਨੂੰ ਲੋੜ ਕੀ ਹੈ ਤੀਰਥਾਂ 'ਤੇ ਜਾਵਣ ਦੀ, ਜਿਹਦੇ ਘਰ ਦੇ ਵਿੱਚ ਬੈਠੀ ਮਾਂ ਹੋਵੇ। ਮਾਂ ਤੋਂ ਵੱਡਾ ਕੋਈ ਤੀਰਥ ਨਹੀਂ ਇਸ ਸੰਸਾਰ ਦੇ ਉੱਪਰ। ਇਸੇ ਤਰ੍ਹਾਂ ਪੰਜਾਬੀ ਦੇ ਪ੍ਰਸਿੱਧ ਗੀਤਕਾਰ ਦੇਵ ਫਰੀਕਿਆਂ ਵਾਲੇ ਨੇ ਆਪਣੀ ਲੋਕ ਗਾਥਾ ਦੇ ਵਿੱਚ ਮਾਂ ਦੀ ਦੇ ਵਿੱਚ ਬੜਾ ਸੁੰਦਰ ਲਿਖਿਆ, ਕਹਿੰਦੇ ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲਿਓ, ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਹੁੰਦੀ ਰੱਬ ਦਾ ਰੂਪ ਹੈ ਦੂਜਾ। ਇਹ ਮਾਂ ਇਸ ਦੁਨੀਆ ਦੇ ਵਿੱਚ ਦੂਜਾ ਰੱਬ ਹੈ। ਮਾਂ ਚਾਹੇ ਆਪਣੇ ਬੱਚੇ ਨੂੰ ਭਗਤ ਬਣਾ ਦੇਵੇ, ਮਾਂ ਚਾਹੇ ਆਪਣੇ ਬੱਚੇ ਨੂੰ ਸੂਰਮਾ ਬਣਾ ਦੇਵੇ। ਬਾਬਾ ਫਰੀਦ ਜੀ ਜੋ ਇਸ ਸੰਸਾਰ ਦੇ ਉੱਪਰ ਅਮਰ ਹੋਏ, ਉਹਨਾਂ ਨੂੰ ਇਸ ਮੁਕਾਮ 'ਤੇ ਪਹੁੰਚਾਉਣ ਦੇ ਵਿੱਚ ਵੀ ਉਹਨਾਂ ਦੀ ਮਾਂ ਦਾ ਸਭ ਤੋਂ ਵੱਡਾ ਯੋਗਦਾਨ ਸੀ। ਕਹਿੰਦੇ ਜਦੋਂ ਛੋਟੇ ਸਨ, ਬਾਲ ਅਵਸਥਾ ਦੇ ਵਿੱਚ ਸੀਗੇ ਬਾਬਾ ਫਰੀਦ ਜੀ, ਉਹਨਾਂ ਦੀ ਮਾਤਾ ਜੀ ਉਹਨਾਂ ਨੂੰ ਜਦੋਂ ਨਮਾਜ਼ ਪੜ੍ਹਨ ਦੇ ਲਈ ਕਿਹਾ ਕਰਦੇ ਸਨ ਤਾਂ ਕਹਿੰਦੇ ਸੀ, ਬੇਟਾ ਨਮਾਜ਼ ਪੜ੍ਹ ਲਾ, ਅੱਲਾ ਤੈਨੂੰ ਇਨਾਮ ਦਊਗਾ। ਅਤੇ ਜਦੋਂ ਬਾਬਾ ਫਰੀਦ ਜੀ ਨਮਾਜ਼ ਪੜ੍ਹਨ ਲੱਗਦੇ ਸੀ ਆਪਣੀ ਦਰੀ ਲੈ ਕੇ, ਤਾਂ ਚੋਰੀ ਜਿਹੀ ਇੱਕ ਗੁੜ ਦੀ ਡਲੀ ਉਸ ਦਰੀ ਦੇ ਥੱਲੇ ਰੱਖ ਦਿੰਦੇ ਸਨ, ਅਤੇ ਜਦੋਂ ਨਮਾਜ਼ ਪੜ੍ਹ ਲੈਣੀ ਉਹ ਗੁੜ ਦੀ ਡਲੀ, ਕਹਿਣਾ ਲੋਕ ਤੈਨੂੰ ਅੱਲਾ ਤਾਲਾ ਨੇ ਤੈਨੂੰ ਤੇਰੇ 'ਤੇ ਖੁਸ਼ ਹੋਇਆ, ਤੈਨੂੰ ਇਨਾਮ ਦਿੱਤਾ, ਤੈਨੂੰ ਗੁੜ ਦਿੱਤਾ। ਉਸ ਸਮੇਂ ਦੇ ਵਿੱਚ ਬੜੀ ਗੁੜ ਦੀ ਮਹੱਤਤਾ ਸੀ, ਅਤੇ ਬਾਬਾ ਫਰੀਦ ਜੀ ਨੇ ਖੁਸ਼ ਹੋ ਜਾਣਾ। ਅਤੇ ਦੂਸਰੇ ਦਿਨ ਵੀ ਉਹਨਾਂ ਨੇ ਸਮੇਂ ਦੀ ਉਡੀਕ ਕਰਨੀ ਜਦੋਂ ਨਮਾਜ਼ ਪੜ੍ਹਨੀ। ਸੋ ਇਸ ਤਰ੍ਹਾਂ ਅੱਜ ਆਪਾਂ ਇਤਿਹਾਸ ਦੇ ਵਿੱਚ ਦੇਖਦੇ ਹਾਂ ਕਿ ਕਿੱਥੇ ਨੇ ਬਾਬਾ ਫਰੀਦ ਜੀ। ਸੋ ਮਾਂ ਦਾ ਇਹ ਬਹੁਤ ਵੱਡਾ ਰੋਲ ਹੈ ਬੱਚੇ ਦੀ ਜ਼ਿੰਦਗੀ ਦੇ ਵਿੱਚ, ਉਹਨੂੰ ਜੀਵਨ ਦੇ ਵਿੱਚ ਕਾਮਯਾਬ ਕਰਨ ਦੇ ਲਈ, ਅੱਗੇ ਲਿਜਾਣ ਦੇ ਲਈ। ਅਤੇ ਮੈਂ ਸਮਝਦਾ ਜਿੱਥੋਂ ਤੱਕ ਮਾਤਾ ਜਸਵਿੰਦਰ ਕੌਰ ਜੀ ਦਾ ਸੰਬੰਧ ਹੈ, ਬਹੁਤ ਹੀ ਉਹ ਵੀ ਮਿੱਠ ਮੋਲੋੜੀ ਸ਼ਖਸੀਅਤ ਸੀ। ਜੋ ਸਿਧਾਂਤ ਸਾਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦ੍ਰਿੜ ਕਰਾਏ, ਜ਼ਿੰਦਗੀ ਦੇ ਵਿੱਚ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ,
जिथे उन्हां सिद्धांतां ते माता जी ने आप पहरा दिता उत्थे अपने पति सरदार संतोख सिंह जी दे नाल रल के उन्होंने अपने बच्चों अंबी टंडा जी जूके बिंदू जूके जी ते रशपाल सिंह जी बिंदू उन्हां सारयां दे विच गुण भरे। ते अज आपां इह गल कह सकते हैं कि जिथे सिख धर्म दे विच सेवा की बड़ी वड्डी महानता बाणी दे विच लिखिया विच दुनिया सेव कमाई है तां दरगह बैसण पाई है। ते जदों अज इन्हां बच्चों वल आपां वेखदे हां कि चाहे वह विदेशों के रेंदे आ अज के समय के हाणी बन के वो जिथे पंजाबी मां बोली की सेवा अंबी टंडा जी कर रहे हैं आकाश चैनल के राही उत्थे उन्होंने अपने वधिया कारोबार बिंदू होर ने विदेशों के सैट किए उत्थे रशपाल सिंह बिंदू इत्थे पिंड टंडा दे विच एक जिम्मेवार एक वधिया एक कामयाब किसान का जिहड़ा रोल आ वह निभा रहा। यह सारा उस माता के दिते हुए चंगे संस्कारों के सदका ही संभव है। तो जितों तक सेवा की गल आ सेवा यह नहीं होंगी कि आप गुरु घर चल गए उत्थे बर्तन साफ कर लए उत्थे पोचा ला दिता जां छबील दे विच जाके आपां पानी की सेवा कर ली। सब तो वड्डी सेवा जिहड़ी आ ओह माँ बाप की बजुर्ग माँ बाप की सेवा है। तो जदों बीबी जसविंदर कौर जी बीमार होए आ तो जिहड़ी सेवा इस परिवार ने इन्हां बच्चों ने बीबी जी की कीती है वह इस गल नूं दर्शाउंदी है कि परिवार ने वधिया संस्कार उस माता ने अपने बच्चों के विच दित्ते सी। वह सारिया सहूलतां कि साडी माता नूं कोई तकलीफ ना आवे जिहड़ियां आई सी यू के आपां नूं होस्पिटल के मिलदियां वह घर के विच ही उन्होंने एक कमरे के अपने माता जी नूं प्रोवाइड कीतियां उन्हां दी सेवा कीती जिन्ना भी उन्हां दे कोलों हो सकता सी क्योंकि जिहड़ा सतगुरु का भाणा है वह आपां सारिआं नूं मिठा करके मनना पैंदा क्योंकि जो भी कोई इस संसार से आया उन्हें एक ना एक दिन इस संसार तो चले जाना होंदा चाहे कोई राजा है चाहे कोई महाराजा है चाहे कोई पीर है चाहे कोई पैगंबर है चाहे कोई औलिया है क्योंकि बाणी का फरमान है राणा राव ना को रहै रंग न तुंग फकीर बारी आपो अपनी कोह न बंदे तीर। सो परिवार की गल जे अगे तोरा सरदार संतोख सिंह जी हुरी उन्होंने भरा सरदार सरजीत सिंह जी जूके जिहड़े लंबा समा इस नगर के सरपंच की भी उन्होंने सेवा की है। जे कह लईए इस नगर के सेवा चाहे राजनीतिक खेत्र की होवे सेवा चाहे समाजिक खेत्र की होवे सेवा चाहे धार्मिक खेत्र की होवे इस परिवार का जिहड़ा रोल आ वह हमेशा ही अगाह वधू रहा ते हर एक दे दुख सुख दे विच शरीक होण वाला यह परिवार है। सियाने कहिंदे जदों वेखणा होवे किसे बाग दा माली किन्ना खूबसूरत किन्ना सियाणा तां उस बाग दी फलवाड़ी तों पता लग जांदा। ते अज जदों असीं वेखदे हां साडे इन्हां वीरां वल अंबी होणा वल बिंदू बिल्लू होणा वल तां असीं सहजे ही अंदाजा ला सकदे हां कि माता जी किन्ने सूझवान सी किन्ने सियाणे सन जिन्हां ने इन्ने वधिया संस्कार अपने बच्चों के भरे आ। ते जदों इहो जी माता विछड़दी आ तां ना केवल परिवार नूं सगो समाज नूं बहुत वड्डा घाटा पैंदा। अज इस दुख भरे समय दे विच जिथे मैं अपने वलों उत्थे अपनी पार्टी श्रोमणी अकाली दल ते साडे MLA सलके तों बलदेव सिंह जी खैरा जिहड़े वह भी पहलां हाजरी लवा के इत्थों गए आ उन्हां वलों भी सतगुरु के चरणों के अरदास करदा कि संबत साहा लिखिया मिलकर पावो तेल देहो सज्जन असीसड़िया ज्यों होवै सहर सो मेल। परमात्मा जिथे उस विछड़ी हुई आत्मा नूं अपने चरणों के निवास बख्शे उत्थे परिवार नूं सके संबंधियों नूं सतगुरु भाणा मनण दा बल बख्शे। होइया भला चुका दी खिमा वाहिगुरु जी का खालसा वाहिगुरु जी की फतह। जुगो जुग अटल धन धन श्री गुरु ग्रंथ साहिब जी की पवित्र गोद विच बैठी गुरु रूपी साध संगत जीओ फतेह प्रवान करो। वाहिगुरु जी का खालसा वाहिगुरु जी की फतेह। जिस तरह सानू सारयां नूं पता है कि अज असी माता जसविंदर कौर जी की अंतम अरदास दे विच इकट्ठे हुए हाँ। सरदार संतोख सिंह जी के धर्म पत्नी जो
जो बीते दिन सानू विछोड़ा दे गए हैं। जिस तरह पहला सरदार अमरजीत सिंह जी होनी पहला काफ़ी बयान कर गए ने कि जिन्ने सा इंसान ने इस दुनिया से परमात्मा ने लैके भेजा उन्ने ही लैने। सो इन्हां साहां नूं असीं अजाई ना गवाईए। जिस तरह एक डॉक्टर कहिंदा कि असीं जे लंबे लंबे साह लईए तां उम्र वधा सकदे आ अपनी, कहण दा भाव उन्हां दा इही है कि जिन्ने सांस असीं लैणे ने जे उन्हां नूं हौली हौली लै लईए तां साडी उम्र वध जांदी है, लंबे करके लै लईए। जे साह तेज तेज लवेंगे उन्नी उम्र साडी घट जाणी है। सो मैं इत्थे सारे नगर नूं बेनती करनी चाहूँगा कि साह असीं लईए भी कित्थे, क्योंकि साडा हवा पानी ते मिट्टी ये प्लेट हुंदा जा रहा। गुरबाणी दे विच भी कथन है, पवन गुरु पाणी पिता माता धरत महत। हवा नूं गुरु दा दर्जा दिता गया है, पाणी नूं पिता दा, धरती नूं मां दा दर्जा दिता गया है। ये तिन्ने ही असीं पलीत करदे जा रहे हैं। सारयां नूं हथ जोड़ के बेनती है कि बहुत सारे फोन मैनूं आउंदे है कि असीं झोना पहला ला लईए जी। देखो ये साडा सारयां दा फर्ज बनता है जी, किसी एक ने इहदे विच साह नहीं लैणा, असीं सारयां ने साह लैणा। साड़ी जिहड़ी सेहत आ इन्हां तिन्नां दे उत्ते ही निर्भर करती है। जिहो जे असीं जमीन की सेहत बनावांगे, उहो जे उहदे विचों पैदावार लवांगे, उही खावांगे, ते साड़ी जिहड़ी सेहत आ उह वधिया रहि सकदी है। सो गल मैं करदा माता जसविंदर कौर जी की, मैनूं उहनां दे नेड़े जाण दा मौका मिलिया एक दो वारी, क्योंकि खेत दे विच तां असीं संतोख सिंह उहनां दे आउंदे रहिंदे सी, उन्हां दे कोल जाण दा मौका दो बार मिलिया। बड़े मिठ बोलड़े, बड़े निके सुभा दे, जिहो जे माए उहो जे जाए। बच्चों के सुभाव तो ही पता लग जाता है कि सरदार संतोख सिंह जी ते माता जी किन्ने मिठ बोलड़े हैगे सी। सो मैं देखना कि सारा परिवार चंगी किरत करन दा आदी, जदों भी असीं खेतीबाड़ी विभाग दे विचों इन्हां दे खेत जाते, हर वक्त संतोख सिंह जी खेती करते, बड़ी वधिया खेती करते हैं। वो फसल भी लाते जी होर कोई नहीं लाता, हर वक्त गोडी करते रहते, सेहत भी उन्होंने अजे बिल्कुल इस तरह बरकरार है, ठीक है। तो सारे दोस्तों सारू बेनती है, सारी साध संघ को बेनती है, भैनों वीर कि आप किरत करिए, वंट छकी। जे सहे बहुत अणमुले आ, असीं इन्हां नूं साफ हवा दे विच, साफ वातावरण दे विच लईए तां साडी सेहत आ जिहड़ी ओह बहुत वधिया रहि सकदी है। सो मैं खेतीबाड़ी ते किसान भलाई विभाग दे वल्लों माता जसविंदर कौर जी दे चरणां दे विच अपनी शरधा दे फुल भेट करदा, ते मैं परमात्मा अगे अरदास करदा हाँ कि परमात्मा उन्हां दी आत्मा नूं शांति बख्शे, उन्हां नूं अपने चरणां दे विच निवास देवे, ते पिछों परिवार नूं भाणा मन्नण दा बल बख्शे। सो इन्ना कहिंदा होइआ कि मैं जाचक हाँ। वाहिगुरू जी का खालसा, वाहिगुरू जी का फतह। बेनती करां प्रिंसीपल हरमिंदर कौर जी कॉलेज बाबा संघ ढेसियां दे उन्हां नूं कि उह स्टेज ते आउण, ते अपने वल्लों माता जसविंदर कौर जी उन्हां नूं शरधा दे फुल भेट कर। वाहिगुरू जी का खालसा, वाहिगुरू जी की फतह। जब हमारे इस जगत में जग हंसे हम रोज, ऐसी कमी कर चले हम हंसे जग, इहो जिही शिक्षा दे मालक सन भैन जी जसविंदर कौर जी, क्योंकि इस परिवार का साड़ी संस्था नाल पिछले काफ़ी समय तो संबंध है। अक्सर भाजी संतोख सिंह जी होर भैन जी होर परिवार नाल मुलाकात होंदी रही। भैन जी जसविंदर कौर जी ने जिथे अपने बच्चों को समाज के जीण योग बनाया, उन्होंने बहुत ही अच्छे संस्कार दिते, उत्थे एक कीर्ति रूप होने के नाल नाल भाजी संतोख सिंह जी होर भी मोढ़े नाल मोढ़ा डा के अपना योगदान दिता, तो बहुत ही प्यारी रूह, बहुत ही सुचजी रूह सन भैन जी जसविंदर कौर जी, क्योंकि जदों भी कभी कोल आना तो उन्होंने बड़ी आओ भगत करनी, बहुत ही कीर्ति रूह सन।
ते मैं गुरु नानक खालसा गर्ल्स कॉलेज 8 दी नुमाइंदी होने के नाते अज परिवार नाल दुख सांझा करन लई आप सब नाल शामिल हुई हाँ। मैं परमात्मा अगे अरदास करदी हाँ कि परमात्मा उन्हां दी विछड़ी रूह नूं अपने चरणां विच निवास देवे, परिवार नूं भाणा मन्नण दा बल, हिम्मत, भरोसा बख्शे अते उन्हां दे रहिंदे कारजां नूं कारण पूरा करन दा उन्हां दे बच्चियां नूं बल, हिम्मत बख्शे। इन्ना कुछ कहिंदी हुई कि उन्हां दी जान चुकां सब दा बहुत बहुत धन्नवाद। वाहिगुरू जी का खालसा, वाहिगुरू जी की फतह। अमरजीत सिंह जी मैम भी उन्हां नूं ਉਹ ਵੀ ਸਟੇਜ 'ਤੇ ਹੋ ਅਤੇ ਆ ਕੇ ਆਪਣੇ ਵਿਚਾਰ ਸਾਧ ਸੰਗਤ ਨਾਲ ਸਾਂਝੇ ਕਰ। ਪ੍ਰਿੰਸੀਪਲ ਅਮਰਜੀਤ ਸਿੰਘ ਜੀ ਮਹਿਮੀ ਬਹੁਤ ਹੀ ਅਦਬ ਸਤਿਕਾਰ ਨਾਲ ਵਾਹਿਗੁਰੂ ਜੀ ਦਾ ਨਾਰਾ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੇਖ ਰਿਹਾ ਕਿ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ ਧਾਲੀਵਾਲ ਸਾਹਿਬ ਜਿਨ੍ਹਾਂ ਦਾ ਅਸਥਾਨ 'ਤੇ ਗੁਰਗੱਦੀ 'ਤੇ ਬਿਰਾਜਮਾਨ ਦੋ ਜਹਾਨ ਦੇ ਵਾਲੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਅਗਵਾਈ ਦੇ ਵਿੱਚ ਅੱਜ ਉਸ ਮਾਤਾ ਨੂੰ ਅਸੀਂ ਨਮਨ ਕਰਨ ਆਏ ਹਾਂ, ਉਸ ਮਾਤਾ ਦੇ ਚਰਨਾਂ ਵਿੱਚ ਅਸੀਂ ਮੱਥਾ ਟੇਕਣ ਆਏ ਹਾਂ ਅਤੇ ਉਸ ਮਾਤਾ ਦੀ ਰੂਹ ਪ੍ਰਤੀ ਅਰਦਾਸ ਕਰਨ ਆਏ ਹਾਂ, ਸ਼ਾਮਿਲ ਹੋਣ ਆਏ ਹਾਂ ਜਿਹਨੇ ਇਹ ਸਾਰਾ ਜਸ ਦਿੱਤਾ, ਜਿਹਨੇ ਇਹ ਪਿਆਰ ਦਿੱਤਾ, ਜਿਹਨੇ ਇਹ ਸੁਨੇਹ ਦਿੱਤਾ। ਅੱਜ ਉਹਨਾਂ ਦੀ ਅੰਤਮ ਅਰਦਾਸ ਮੌਕੇ ਉਹਨਾਂ ਦੇ ਜਾਣ 'ਤੇ ਉਹਨਾਂ ਦੇ ਦੁੱਖ ਵਿੱਚ ਸਾਨੂੰ ਸ਼ਰੀਕ ਹੋਣ ਦਾ ਜਿਹੜਾ ਇਹ ਸਾਨੂੰ ਦੁੱਖ ਸਮੇਂ ਮੌਕਾ ਦਿੱਤਾ। ਹੋਰ ਮੌਕੇ ਜਿਹੜੇ ਅਸੀਂ ਹਾਜ਼ਰ ਹੁੰਦੇ ਰਹਿੰਦੇ ਸਨ, ਸੰਤੋਖ ਸਿੰਘ ਜੀ ਜਿਹਨਾਂ ਨੂੰ ਅਸੀਂ ਪਿਆਰ ਨਾਲ ਕਾਲੀਆ ਪਰਿਵਾਰ ਬੋਲਦੇ, ਢੰਡਿਆਂ ਦੇ ਵਿੱਚ ਇੱਕ ਮਹਾਨ ਹਸਤੀ ਹੈ ਸਰਦਾਰ ਸੰਤੋਖ ਸਿੰਘ, ਸਾਬਕਾ ਸਰਪੰਚ ਉਹਨਾਂ ਦੇ ਭਾਈ ਸਾਹਿਬ ਅਤੇ ਉਹਨਾਂ ਦੇ ਪੁੱਤਰ ਸ਼ੇਰਾਂ ਵਰਗੇ ਅੰਬੀ ਟੰਡਾ, ਰਸ਼ਪਾਲ ਸਿੰਘ, ਬਿੰਦੂ ਬਾਜੀ ਹੋਣੀ, ਚਾਹੇ ਉਹ ਝਲਮਣ ਸਿੰਘ ਟੰਡਾ ਵੱਲੋਂ ਸ਼ੁਰੂ ਕੀਤਾ ਗੁਰਬਾਣੀ ਕੰਠ ਮੁਕਾਬਲੇ ਹੋਣ, ਚਾਹੇ ਉਹ ਰਣਜੀਤ ਸਿੰਘ ਟੰਡਾ ਵੱਲੋਂ ਕਬੱਡੀ ਕਲੱਬ ਹੋਵੇ, ਚਾਹੇ ਉਹ ਬਿੰਦਰ ਸੁਮਨ ਅਤੇ ਹੋਰ ਸ਼੍ਰੀ ਗੁਰਦਾਸ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਦਾ ਪ੍ਰੋਜੈਕਟ ਹੋਵੇ, ਚਾਹੇ ਉਹ ਪਿੰਡ ਦੇ ਵਿੱਚ ਵਿਕਾਸ ਦੇ ਕਾਰਜ ਹੋਣ, ਇੰਟਰਲੋਕਿੰਗ ਹੋਣ, ਚਾਹੇ ਉਹ ਛੱਪੜਾਂ ਦੀ ਸਫਾਈ ਦੇ ਕਾਰਜ ਹੋਣ, ਚਾਹੇ ਉਹ ਵਿਕਾਸ ਦਾ ਕੋਈ ਵੀ ਕਾਰਜ ਹੋਵੇ, ਸਰਦਾਰ ਸੰਤੋਖ ਸਿੰਘ ਕਾਲੀਆ ਉਹਨਾਂ ਦਾ ਪਰਿਵਾਰ ਸਤਿਗੁਰਾਂ ਦੇ ਓਟ ਆਸਰੇ ਦੇ ਨਾਲ ਸਭ ਤੋਂ ਅੱਗੇ। ਮੈਨੂੰ ਪਤਾ ਇਹ ਉਹ ਸਥਾਨ ਹੈ ਸਤਿਗੁਰਾਂ ਦਾ ਜਿੱਥੇ ਝਲਮਣ ਸਿੰਘ ਟੰਡਾ, ਬਜ਼ੁਰਗ ਜਿਹੜੇ ਰਣਜੀਤ ਸਿੰਘ ਟੰਡਾ ਉਹਨਾਂ ਦੇ ਪਿਤਾ ਜੀ ਸ਼ਾਇਦ ਇੱਥੇ ਬੈਠੇ ਹੋਣ, ਗੁਰਬਾਣੀ ਕੰਠ ਮੁਕਾਬਲੇ। ਅੱਜ ਦੀ ਨੌਜਵਾਨੀ ਨੂੰ ਗੁਰੂ ਦੇ ਨਾਲ ਜੋੜਨਾ ਬਹੁਤ ਵੱਡਾ ਕਾਰਜ ਹੈ। ਮੈਨੂੰ ਪਤਾ ਹੈ ਸੰਤੋਖ ਸਿੰਘ ਕਾਲੀਆ ਜੀ ਹੁਰੀ ਜਦੋਂ ਇੱਥੇ ਗੁਰਬਾਣੀ ਕੰਠ ਮੁਕਾਬਲੇ ਆ, ਜੇ ਮੈਂ ਗਲਤ ਨਾ ਹੋਵਾਂ ਸੁਮਨ ਸਾਹਿਬ, ਤਾਂ ਕਾਲੀਆ ਸਾਹਿਬ ਉਹਨਾਂ ਨੇ ਪਹਿਲੀ ਵਾਰੀ ਸਾਈਕਲ ਵੰਡੇ ਸੀ ਝਲਮਣ ਸਿੰਘ ਟੰਡਾ ਜੀ ਹੁਰੀ ਇਸ ਗੱਲ ਦੇ ਗਵਾਹ। ਉਹ ਕਿਉਂ? ਕਿ ਆਓ ਆਪਣੀ ਪੀੜ੍ਹੀ ਨੂੰ ਬਚਾਈਏ, ਆਓ ਆ ਜਿਹੜਾ ਪਹਿਲਾ ਪਾਣੀ ਜੀਓ ਹੈ, ਪਾਣੀ ਨੂੰ ਬਚਾਈਏ, ਧਰਤੀ ਨੂੰ ਬਚਾਈਏ ਅਤੇ ਜਿਹੜੀ ਆਉਣ ਵਾਲੀ ਸੰਤਾਨ ਹੈ ਉਸ ਨੂੰ ਬਚਾਈਏ। ਉਹ ਜਿਹੜੀ ਮਾਤਾ ਦੇ ਅੱਜ ਅਸੀਂ ਇੱਥੇ ਅੰਤਮ ਅਰਦਾਸ 'ਤੇ ਬੋਲਦੇ ਹਾਂ, ਉਸ ਨੂੰ ਫੇਰੇ ਉਸਦੀ ਆਤਮਾ ਨੂੰ ਫੇਰੇ ਸ਼ਾਂਤੀ ਮਿਲਣੀ ਹੈ, ਫੇਰੇ ਠੰਡ ਪੈਣੀ ਹੈ ਜੇ ਅਸੀਂ ਇਸ ਪਤਿਤ ਪੁਣੇ ਤੋਂ ਬਚ ਜਾਈਏ। ਕਹਿੰਦੇ ਨੇ ਮਦਰ ਇਸ ਦਾ ਕ੍ਰੀਏਟਰ ਆਫ ਆਲ ਵਰਲਡ, ਜੇ ਆਪਾਂ ਇਸ ਤਰ੍ਹਾਂ ਵੀ ਕਹਿ ਲਈਏ ਕਿ ਮਦਰ ਇਸ ਦਾ ਕ੍ਰੀਏਟਰ ਆਫ ਗੋਡ ਤਾਂ ਕੋਈ ਅੱਤ ਇੱਥੇ ਨਹੀਂ ਹੋਗੀ। ਮਾਂ ਸਭ ਤੋਂ ਨੇੜੇ ਰੱਬ ਦਾ ਰੂਪ ਆ, ਰੱਬ ਨੂੰ ਅਸੀਂ ਇਹਨਾਂ ਅੱਖੀਆਂ ਨਾਲ ਨਹੀਂ ਵੇਖਿਆ, ਪਰ ਜਦੋਂ ਬੱਚੇ ਦੇ ਕਿਤੇ ਖਰੋਚ ਲੱਗ ਜਾਵੇ, ਬੱਚੇ ਨੂੰ ਕੁਛ ਹੋ ਜਾਵੇ ਤਾਂ ਸਭ ਤੋਂ ਪਹਿਲਾਂ ਮਾਂ ਦੇ ਦਿਲ ਵਿੱਚ ਬੂਕ ਪੈਂਦੀ ਹੈ ਕੀ ਹੋਇਆ ਪੁੱਤ, ਆਣ ਕੇ ਬੱਚੇ ਦੀ ਬਾਂਹ ਫੜਦੀ ਹੈ, ਉਹਨੂੰ ਚੁੱਕ ਕੇ ਆਪਣੇ ਸੀਨੇ ਨਾਲ ਲਾਉਂਦੀ ਹੈ, ਉਸਨੂੰ ਸਾਰਾ ਕੁਛ ਕਰਦੀ ਹੈ। ਉਹ ਰੱਬ ਜਿਹਨੂੰ ਅਸੀਂ ਵੇਖਦੇ ਹਾਂ, ਜਿਹਨੂੰ ਅਸੀਂ ਵੇਖ ਸਕਦੇ ਹਾਂ, ਉਹ ਜਿਉਂਦਾ ਜਾਗਦਾ ਭਗਵਾਨ ਸਾਡੀ ਮਾਂ ਹੈ, ਸਾਡੀ ਮਾਤਾ ਹੈ, ਸਾਡੀ ਮਦਰ ਹੈ, ਸਾਡੀ ਮੌਮ ਹੈ।
ਜਿਹੜੇ ਮਰਜ਼ੀ ਨਾਲ ਰਲ ਜਾਤ ਕਰ ਲਈਏ। ਮਾਂ ਤੋਂ ਮਾਂ ਸ਼ਬਦ ਬੇਸ਼ੱਕ ਇੱਕ ਸ਼ਬਦ ਡੇਢ ਸ਼ਬਦ ਹੈ, ਮਾਂ ਦੇ ਨਾਲ ਇੱਕ ਅਲੱਗ ਮਾਤਰ ਦੇ ਉੱਤੇ ਬਿੰਦੀ ਲੱਗਦੀ ਹੈ, ਪਰ ਜਦੋਂ ਅਸੀਂ ਕਹਿ ਕੇ ਦੇਖਦੇ ਹਾਂ ਨਾ, ਆਪਣੇ ਜ਼ੁਬਾਨ ਚੋਂ ਉਚਾਰਨ ਕਰਕੇ ਦੇਖਦੇ ਹਾਂ ਤਾਂ ਮੂੰਹ ਦੇ ਵਿੱਚੋਂ ਸਾਡਾ ਮੂੰਹ ਇਸ ਤਰ੍ਹਾਂ ਭਰ ਜਾਂਦਾ ਜਿਵੇਂ ਮੱਖੀਓਂ ਸ਼ਹਿਦ, ਸ਼ਹਿਦ ਵਾਂਗੂ ਮਿੱਠਾ, ਜਿਵੇਂ ਸਾਨੂੰ ਬਹੁਤ ਸਵਾਦ ਆਉਂਦਾ ਹੋਵੇ, ਜਿਵੇਂ ਅਸੀਂ ਆਪਣੀ ਮਾਂ ਨੂੰ ਮੂਹਰੇ ਤੱਕ ਕੇ ਬੈਠੇ ਹੋਈਏ, ਦੇਖ ਲੈਂਦੇ ਹੋਈਏ, ਉਹਦੇ ਦਰਸ਼ਨ ਕਰ ਲੈਂਦੇ ਹੋਈਏ। ਅੱਜ ਮਾਂ ਸਾਡੇ ਤੋਂ ਹਮੇਸ਼ਾ ਹਮੇਸ਼ਾ ਲਈ ਵਿਛੜੀ ਹੈ, ਸਾਡੀ ਗੁਰੂ ਸਾਹਿਬ ਦੀ ਫੁਲਵਾੜੀ ਦਾ ਇੱਕ ਫੁੱਲ ਸਾਡੇ ਤੋਂ ਹਮੇਸ਼ਾ ਹਮੇਸ਼ਾ ਲਈ ਖੁੱਸ ਗਿਆ। ਸਿਰਫ ਤੇ ਸਿਰਫ ਅਸੀਂ ਉਹਨਾਂ ਦੀਆਂ ਯਾਦਾਂ ਨੂੰ ਲਿਆ ਸਕਦੇ ਹਾਂ, ਪਰ ਉਸ ਮਾਂ ਨੂੰ ਅਸੀਂ ਮੋੜ ਕੇ ਨਹੀਂ ਲਿਆ ਸਕਦੇ। ਪਰ ਅੱਜ ਇੱਕ ਗੱਲ ਪੱਕੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਹੋਈ ਹੈ, ਔਰ ਤੁਹਾਡੇ ਢੰਡਿਆਂ ਵਾਲਿਓ ਉਹ ਜਿਹੜਾ ਪਰਲਾ ਗੇਟ ਹੈ, ਮੈਨੂੰ ਨਹੀਂ ਪਤਾ ਉਹ ਕਿਸ ਨੇ ਬਣਵਾਇਆ, ਪਰ ਉਸ 'ਤੇ ਇੱਕ ਗੁਰਬਾਣੀ ਦੀ ਤੁਕ ਲਿਖੀ ਹੈ। ਸਰਕਾਰੀਆ ਸਾਹਿਬ ਸਾਡੇ ਪਿੱਛੇ ਬੈਠਿਆ, ਉਹ ਭਾਜੀ ਹੋਣੀ ਬੈਠੇ ਪੰਜ ਸਾਹਿਬ, ਗੁਰਨੇਕ ਸਿੰਘ ਬਬਲੀ ਹੋਣੀ, ਪੰਜ ਸਰਪੰਚ, ਹੋਰ ਵੀ ਬਹੁਤ ਸਾਰੇ ਪਿੰਡਾਂ ਦਾ, ਮੈਂ ਸਭ ਦੇ ਕਰੀਮ ਆਈ ਬੈਠੀ ਹੈ ਵਿੱਚ। ਦੁਨੀਆ ਸੇਬ ਕਮਾਈ ਹੈ ਤਾਂ ਦਰਗਹਿ ਬੈਸਣ ਪਾਈ ਹੈ। ਉਹ ਸੇਵਾ ਜਿਹੜੀ ਮਾਤਾ ਨੇ ਜਸਵਿੰਦਰ ਕੌਰ ਜੀ ਹੋਰਾਂ ਨੇ ਆਪਣੇ ਪੁੱਤਰਾਂ ਰਾਹੀਂ ਆਪਣੀਆਂ ਪੁੱਤਰਾਂ ਦੀਆਂ ਨੇਕ ਕਮਾਈਆਂ ਦੇ ਵਿੱਚੋਂ ਦਸਵੰਧ ਕੱਢ ਕਰਕੇ ਕਾਲੀਆ ਸਾਹਿਬ ਨੂੰ ਫੀਡਬੈਕ ਕਰ ਕਰਕੇ ਹੱਲਾਸ਼ੇਰੀ ਦੇ ਦੇ ਕੇ ਜਿਹੜੀ ਇਹ ਸੇਵਾ ਨਗਰਾਂ ਦੀ ਕਰਵਾਈ ਹੈ, ਇਲਾਕੇ ਦੀ ਕਰਵਾਈ ਹੈ, ਕਹਿੰਦੇ ਉਹ ਵਿਰਥੀ ਨਹੀਂ, ਉਹ ਵਿਰਥ ਨਹੀਂ ਗਈ। ਅੱਜ ਮਾਤਾ ਉਸ ਪਰਮ ਪਿਤਾ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਵਰਾਜਿਆ, ਇਸ ਗੱਲ ਦੀ ਇਹ ਸੰਗਤ ਗਵਾਹੀ ਭਰਦੀ ਹੈ ਕਿ ਇਤਨੀ ਸੰਗਤ ਹਾਲ ਭਰਿਆ, ਇਹ ਗਵਾਹੀ ਹੈ ਕਿ ਵਾਕਈ ਉਸ ਰੂਹ ਦੀ ਪਰਵਰਿਸ਼ ਹੋ ਗਈ ਹੈ ਜਿਹੜੀ ਰੂਹ ਅਕਾਲ ਪੁਰਖ ਨੇ ਭੇਜੀ ਸੀ। ਅੱਜ ਉਹੀ ਆਪਣਾ ਕਾਰਜ ਕਰਕੇ ਮਾਤਾ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਵਰਾਜਿਆ ਹੈ, ਇਸ ਗੱਲ ਦੀ ਖੁਸ਼ੀ ਹੈ ਜਾਣਾ ਸਾਰਿਆਂ ਨੇ ਆ, ਪਰ ਇਸ ਗੱਲ ਦੀ ਖੁਸ਼ੀ ਹੈ ਕਿ ਸਤਿਗੁਰਾਂ ਦੇ ਪਰਿਵਾਰ ਲੜ ਲੱਗਾ ਹੈ ਔਰ ਸਤਿਗੁਰਾਂ ਨੇ ਉਸਦੀ ਮਦਦ ਕੀਤੀ ਹੈ। ਮੈਂ ਜ਼ਿਆਦਾ ਕੁਛ ਕਹਿ ਗਿਆ ਹੋਵਾਂ, ਭਾਵਤਾ ਵਿੱਚ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਵੀ ਰਸਨਾ ਬਾਕੀ ਨਾ ਰਵੇ, ਸਾਰੇ ਜਣੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਆਦਾ ਸਮਾਂ ਨਹੀਂ ਲੂੰਗਾ ਸਾਹਿਬ, ਆਪਣੀ ਮਾਂ ਦੇ ਨਾਂ ਦੇ ਦੋ ਲਾਈਨਾਂ ਬੋਲਣੀਆਂ। ਕਹਿੰਦੇ ਐਡੀਆਂ ਗੂੜੀਆਂ ਜਗ ਤੇ ਛਾਵਾਂ ਲੱਭਦੀਆਂ ਨਹੀਂ, ਉਹ ਐਡੀਆਂ ਗੂੜੀਆਂ ਜਗ ਤੇ ਛਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਬਾਹਾਂ ਲੱਭਦੀਆਂ ਨਹੀਂ, ਉਹ ਤੁਰ ਜਾਵਣ ਇੱਕ ਵਾਰ ਤੇ ਬਾਹਾਂ ਲੱਭਦੀਆਂ ਨਹੀਂ, ਉਹ ਪੁੱਤਰ ਭਾਵੇਂ ਲੱਖ ਜਹਾਨ ਤੋਂ ਮੰਦੇ ਨੇ ਪਰ ਮਾਵਾਂ ਆਖਣ ਸਾਰੇ ਜਗ ਤੋਂ ਚੰਗੇ ਨੇ, ਹੋਰ ਕਿਸੇ ਤੋਂ ਇੰਜ ਮਾਵਾਂ ਲੱਭਦੀਆਂ ਨਹੀਂ। ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ, ਮੰਦਾ ਮੋਲ ਜੇ ਮੂੰਹ ਚੋਂ ਨਿਕਲੇ ਟੋਕਦੀਆਂ, ਉਹ ਚੰਗੀ ਮਾੜੀ ਥਾਂ ਤੋਂ ਮਾਵਾਂ ਰੋਕਦੀਆਂ, ਉਹ ਮੁਫਤ ਚ ਐਸੀਆਂ ਨੇਕ ਸਲਾਵਾਂ ਲੱਭਦੀਆਂ ਨਹੀਂ, ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ, ਉਹ ਤੁਰ ਜਾਵਣ ਇੱਕ ਵਾਰ ਤੇ ਮਾਵਾਂ ਉਹ ਲੱਭਦੀਆਂ ਨਹੀਂ। ਆਖਰ ਦੋਲਾ ਸ਼ਬਦ ਕਹਿਣਾ ਚਾਹੁੰਦਾ, ਸਭ ਤੋਂ ਵੱਡੀ ਸੇਵਾ ਹੈਗੀ ਮਾਂ ਬਾਪ ਦੀ। ਗੁਰਦੁਆਰਿਆਂ ਵਿੱਚ ਜਾ ਕੇ, ਮੰਦਰਾਂ ਵਿੱਚ, ਮਸੀਤਾਂ ਵਿੱਚ ਜਾ ਕੇ ਆਪਾਂ ਨੱਕ ਰਗੜਦੇ ਹਾਂ, ਸਭ ਤੋਂ ਪਹਿਲਾਂ ਸੇਵਾ ਆਪਣੇ ਮਾਂ ਬਾਪ ਦੀ ਘਰ ਵਿੱਚ ਕਰੋ, ਉਸ ਤੋਂ ਬਾਅਦ ਗੁਰੂ ਘਰ ਜਾਓ, ਜਦੋਂ ਤੱਕ ਟਾਈਮ ਮਿਲਦਾ ਪਹਿਲਾਂ ਚਲੋ ਰੱਬ ਦੇ ਨਾਲ ਜਾਣਾ ਚਾਹੀਦਾ, ਪਰ ਸਭ ਤੋਂ ਵੱਡੀ ਜਿਹੜੀ ਸੇਵਾ ਆ ਉਹ ਮਾਂ ਬਾਪ ਦੀ ਆ। ਇਹ ਗੱਲ ਹਮੇਸ਼ਾ ਯਾਦ ਰੱਖਿਓ, ਜਦੋਂ ਆਪਣਾ ਮਾਂ ਬਾਪ ਇਸ ਢੰਗ ਚਲੇ ਜਾਂਦਾ ਫਿਰ ਆਪਾਂ ਨੂੰ ਉਸਦੀ ਕਦਰ ਪੈਂਦੀ ਹੈਗੀ ਆ। ਅਤੇ ਕਈ ਵਾਰੀ ਆਪਾਂ ਇਹ ਸੋਚ ਲੈਂਦੇ ਹਾਂ ਕਿ ਮਾਂ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ, ਕਿ ਬਾਪ ਆਪਾਂ ਨੂੰ ਘੱਟ ਪਿਆਰ ਕਰਦਾ, ਬਾਪ ਹੀ ਆਪਾਂ ਨੂੰ ਉਨਾ ਹੀ ਪਿਆਰ ਕਰਦਾ, ਪਰ ਮਾਂ ਆਪਾਂ ਨੂੰ ਇੱਦਾਂ ਦੀ ਮਾਂ ਆਪਣੀ ਕੋਲ ਹਮੇਸ਼ਾ ਰਹਿੰਦੀ ਆ 12 ਘੰਟੇ 24 ਘੰਟੇ ਘਰ ਦੇ ਵਿੱਚ।
ਬਚਪਨ ਤੋਂ ਲੈ ਕੇ ਜਦੋਂ ਬੰਦਾ ਨਿਆਣਾ ਛੋਟਾ ਹੁੰਦਾ ਬਚਪਨ ਜਵਾਨੀ ਵਡੇਪੇ ਤੱਕ ਮਾਂ ਸਾਡੀ ਕੋਲੇ ਰਹਿੰਦੀ ਆ ਤੇ ਬਾਪ ਕੂਤੇ ਕੰਮ ਕਰਦਾ ਇਸ ਕਰਕੇ ਬੱਚੇ ਵੱਲੋਂ ਬਹੁਤ ਥੋੜਾ ਸਮਾਂ ਆਉਂਦਾ ਇਸ ਕਰਕੇ ਆਪਾਂ ਇੱਦਾਂ ਲੱਗਦਾ ਕਿ ਆਪਣਾ ਬਾਪ ਆਪਣੂੰ ਘੱਟ ਪਿਆਰ ਕਰਦਾ ਪਰ ਨਹੀਂ ਜਿਹੜੀ ਬਾਪ ਦੀ ਕਮਾਈ ਨਾਲ ਘਰ ਚੱਲਦੇ ਆ ਚਾਹੇ ਖੇਤੀ ਕਰਦਾ ਚਾਹੇ ਬਾਹਰ ਖੇਤੀ ਵਿੱਚ ਕੰਮ ਕਰਦਾ ਮਾਂ ਆਪਣੇ ਕੋਲ ਹਮੇਸ਼ਾ ਹੁੰਦੀ ਇਸ ਕਰਕੇ ਆਪਾਂ ਲੱਗਦਾ ਮਾਂ ਆਪਣੂੰ ਜ਼ਿਆਦਾ ਪਿਆਰ ਕਰਦੀ ਆ ਜੇ ਇਹਦੇ ਉਲਟ ਹੋ ਜਾਵੇ ਆਪਣੀ ਮਾਂ ਬਾਹਰ ਕੰਮ ਕਰੇ ਬਾਪ ਆਪਣੇ ਕੋਲ ਹਮੇਸ਼ਾ ਰਵੇ ਤੇ ਆਪਾਂ ਬਾਪ ਨੂੰ ਜ਼ਿਆਦਾ ਪਿਆਰ ਕਰਨਾ ਆਪਣਾ ਆਪਣਾ ਸਾਡਾ ਬਾਪ ਨਾਲ ਕੁਰਬਾਨਿਆ ਤੇ ਮੰਮੀ ਸਾਨੂੰ ਘੱਟ ਪਿਆਰ ਕਰਦੀ ਆ ਪਿਆਰ ਦੋਵੇਂ ਬਹੁਤ ਕਰਦੇ ਆ ਇਹ ਕਦੇ ਦਿਲ ਵਿੱਚ ਭੁਲੇਖਾ ਨਾ ਰੱਖਿਓ ਕਿ ਸਾਡੀ ਮਾਂ ਸਾਨੂੰ ਜ਼ਿਆਦਾ ਪਿਆਰ ਕਰਦੀ ਤੇ ਬਾਪ ਘੱਟ ਕਰਦਾ ਕਈ ਵਾਰੀ ਮਾਂ ਆਪਣੀ ਦੀ ਨਰਮ ਹੁੰਦੀ ਆ ਆਪਾਂ ਨੂੰ ਕਈ ਗੱਲਾਂ ਕਹਿਣ ਤੋਂ ਝਿੜਕੀਆਂ ਦੀ ਗੱਲ ਬੱਚਾ ਇਹਨੂੰ ਨਹੀਂ ਝਟਕਾ ਨਹੀਂ ਮਾਰਨਾ ਪਰ ਜਿਹੜਾ ਬਾਪ ਆ ਉਹ ਨਾ ਚਾਹੁੰਦੇ ਹੋਏ ਵੀ ਤੁਹਾਨੂੰ ਦੌਕਾ ਮਾਰਦਾ ਫਿਰ ਉਹ ਵੀ ਚਾਹੁੰਦਾ ਹੁੰਦਾ ਆਪਣੇ ਬੱਚੇ ਨੂੰ ਝਿੜਕਾਂ ਜਾਂ ਮਾਰਾਂ ਪਰ ਉਹ ਚਾਹੁੰਦਾ ਮੇਰਾ ਬੱਚਾ ਕਿਸੇ ਬੁਰੀ ਸੰਗਤ ਦਾ ਸ਼ਿਕਾਰ ਨਾ ਹੋ ਜਾਵੇ ਇਸ ਕਰਕੇ ਤੁਹਾਨੂੰ ਕਈ ਵੀ ਝਿੜਕੀ ਦਿੱਤਾ ਪਰ ਦਿਲ ਉਹਦਾ ਵੀ ਬਹੁਤ ਦੁਖੀ ਹੁੰਦਾ ਤੇ ਇੱਥੇ ਬਣਾਉਂਦੇ ਬੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਨਹੀਂ ਭਾਵੁਕ ਹੋ ਗਏ ਸੀਗੇ ਤਾਂ ਮੈਨੂੰ ਰੂਕ ਜੀ ਪਈ ਮੇਰੇ ਦਿਲ ਨੂੰ ਤੇ ਸ਼ਾਇਦ ਭਾਜੀ ਅੰਬੀ ਅੰਮ੍ਰਿਤਪਾਲ ਸਿੰਘ ਟੰਡਾ ਜਿਸ ਤਰ੍ਹਾਂ ਇਹਨਾਂ ਨੇ ਉਹ ਲਿਖਿਆ ਬੋਲਿਆ ਕਿਸੇ ਨੇ ਲਿਖਿਆ ਕਿ ਇਹ ਮਾਵਾਂ ਠੰਡੀਆਂ ਛਾਵਾਂ ਨੇ ਸੱਚ ਖੰਡ ਨੂੰ ਜਾਂਦੀਆਂ ਰਾਵਾਂ ਨੇ ਇਹ ਮਾਵਾਂ ਠੰਡੀਆਂ ਛਾਵਾਂ ਨੇ ਸੱਚ ਖੰਡ ਨੂੰ ਜਾਂਦੀਆਂ ਰਾਵਾਂ ਨੇ ਬਿਲਕੁਲ ਠੀਕ ਹੈ ਕਿ ਆਓ ਜਿਹਨੇ ਰੱਬ ਦੇ ਦਰਸ਼ਨ ਕਰਨੇ ਆਪਣੀ ਮਾਂ ਦੇ ਦਰਸ਼ਨ ਕਰ ਲਈਏ ਆਪਣੀ ਮਾਂ ਦੇ ਚਰਨ ਪਰਸੀਏ ਤਾਂ ਰੱਬ ਆਪਣੇ ਆਪ ਹਾਜ਼ਰ ਨਾਜ਼ਰ ਦਿਸੇਗਾ ਬਹੁਤ ਬਹੁਤ ਧੰਨਵਾਦ ਜੀ ਅੰਮ੍ਰਿਤਪਾਲ ਸਿੰਘ ਜੀ ਨੂੰ ਸੁਣਿਆ ਜਿਹੜੇ ਉਹਦੇ ਸ਼ਬਦ ਸੀ ਤੌਰ ਅੰਦਰੋਂ ਰੂਹ ਦੇ ਵਿੱਚੋਂ ਨਿਕਲ ਰਹੇ ਸੀ ਅਤੇ ਵਾਕਿਆ ਰੂਹ ਨੂੰ ਕਮਾਉਣ ਵਾਲੇ ਸੀ ਇੱਕ ਬੇਟੇ ਦੇ ਦਿਲੀ ਖਿਆਲਾਤ ਦਿਲੀ ਜਜ਼ਬਾਤ ਜੋ ਇੱਕ ਇਨਸਾਨ ਨੇ ਆਪਣੇ ਮਾਂ ਦੇ ਹੁੰਦੇ ਆ ਉਹਨਾਂ ਨੇ ਸਾਡੇ ਸਾਰਿਆਂ ਨਾਲ ਸਾਂਝੇ ਕੀਤੇ ਅਸੀਂ ਇਹੀ ਕਰ ਸਕਦੇ ਹਾਂ ਕਿ ਮਾਂ ਤੋਂ ਵਾਪਸ ਨਹੀਂ ਲਿਆ ਸਕਦੇ ਪਰ ਉਹਦੇ ਪਾਇਆ ਹੋਏ ਪੂਰਨਾਂ ਉੱਤੇ ਚੱਲਣ ਦੀ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰ ਸਕਦੇ ਹਾਂ ਕਿ ਸੱਚੇ ਪਾਤਸ਼ਾਹ ਮਾਤਾ ਜਸਵਿੰਦਰ ਕੌਰ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਈ ਆਵਾਗਮਨ ਦੇ ਚੱਕਰਾਂ ਤੋਂ ਕੱਟ ਕੇ ਉਹਨਾਂ ਨੂੰ ਸਦੀਵੀ ਦੇ ਲਈ ਆਪਣੇ ਚਰਨਾਂ ਵਿੱਚ ਨਿਵਾਸ ਦੇ ਸੋ ਬਹੁਤਾ ਸਮਾਂ ਹੀ ਨਾ ਲੈਂਦੇ ਹੋਏ ਸਿਰਫ ਮੈਂ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਨੀਆਂ ਹਨ ਕਿ ਇਸ ਅੰਤਮ ਅਰਦਾਸ ਦੇ ਵਿੱਚ ਸਰਦਾਰ ਸੰਤੋਖ ਸਿੰਘ ਜੀ ਸਰਦਾਰ ਸੁਰਜੀਤ ਸਿੰਘ ਜੀ ਸਾਬਕਾ ਸਰਪੰਚ ਦੇ ਸਮੂਹ ਪਰਿਵਾਰ ਵੱਲੋਂ ਆਪਣੇ ਮਾਤਾ ਜਸਵਿੰਦਰ ਕੌਰ ਜੀ ਦੀ ਯਾਦ ਦੇ ਵਿੱਚ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਕੁਛ ਇੱਕ ਅਸਥਾਨਾਂ ਨੂੰ ਦਾਨ ਦਿੱਤਾ ਹੈ ਸੋ ਇਸ ਤਰ੍ਹਾਂ ਹੈ ਸੋ ਹੈ ਸਰਵਣ ਕਰਨ ਦੀ ਕਿਰਪਾਲਤਾ ਕਰਨੀ ਜੀ ਅਨਾਥ ਆਸ਼ਰਮ ਬੱਚਿਆਂ ਦੇ ਲਈ 5000 ਰੁਪਈਆ ਗੁਰਦੁਆਰਾ ਸਾਹਿਬ ਸਿੰਘਾਂ ਸ਼ਹੀਦਾਂ ਦੇ ਲਈ 5000 ਰੁਪਈਆ ਗੁਰਦੁਆਰਾ ਰਵਿਦਾਸ ਜੀ ਦੇ ਲਈ 5000 ਰੁਪਈਆ ਅਤੇ ਗੁਰਦੁਆਰਾ ਸਾਹਿਬ ਰਵਿਦਾਸ ਜੀ ਬਰਿਆਮ ਮਹੱਲਾ ਉਹਨਾਂ ਦੇ ਵੀ 5000 ਰੁਪਈਆ ਅਤੇ ਮੰਦਰ ਸਿੱਧ ਬਾਬਾ ਸ਼੍ਰੀ ਬਾਲਕਨਾਥ ਜੀ ਦੇ ਲਈ ਵੀ 5000 ਰੁਪਈਆ ਸਰਕਾਰੀ ਪ੍ਰਾਇਮਰੀ ਸਕੂਲ ਢੰਡਾ ਦੇ ਲਈ 5000 ਰੁਪਈਆ ਇਸ ਮਾਤਾ ਜਸਵਿੰਦਰ ਕੌਰ ਦੀ ਯਾਦ ਦੇ ਵਿੱਚ ਉਹਨਾਂ ਦੀ ਭੈਣ ਸ਼੍ਰੀਮਤੀ ਹਰਭਜਨ ਕੌਰ ਸੁਪਤਨੀ ਸਰਦਾਰ ਸੇਵਾ ਸਿੰਘ ਜੀ ਵੱਲੋਂ ਵੀ 5000 ਰੁਪਈਆ ਗੁਰਦੁਆਰਾ ਸਾਹਿਬ ਦੇ ਲਈ ਦਿੱਤਾ ਜਾਂਦਾ ਹੈ ਅਤੇ 5000 ਰੁਪਈਆ ਮੰਦਰ ਬਾਬਾ ਬਾਲਕਨਾਥ ਲਈ ਦਿੱਤਾ ਜਾਂਦਾ ਹੈ ਸੋ ਮੈਂ ਬੇਨਤੀ ਕਰਾਂ ਸਰਦਾਰ ਸੰਤੋਖ ਸਿੰਘ ਜੀ ਦੇ ਪਰਿਵਾਰ ਨੂੰ ਕਿ ਉਹ ਸਟੇਜ 'ਤੇ ਆਉਣ ਗਿਆਨੀ ਸਿੰਘ ਦਾ ਜੀ ਤੋਂ ਆਪਣਾ ਸਿਰ ਪਾਓ ਗੁਰੂ ਘਰ ਦੀ ਬਖਸ਼ਿਸ਼ ਲੈਣ ਦੀ ਕਿਰਪਾਲਤਾ ਕਰਨ ਸਰਦਾਰ ਸੰਤੋਖ ਸਿੰਘ ਜੀ